ਅਤੇ ਯਿਸੂ ਦੇ ਵੱਲ ਤੱਕਦੇ ਰਹੀਏ ਜਿਹੜਾ ਨੀਚਾ ਦਾ ਕਰਤਾ ਤੇ ਸੰਪੂਰਨ ਕਰਨ ਵਾਲਾ ਹੈ, ਜਿਹਨੇ ਉਸ ਆਨੰਦ ਨਿਮਿਤ ਜੋ ਉਹਦੇ ਅੱਗੇ ਧਰਿਆ ਹੋਇਆ ਸੀ ਲਾਜ ਨੂੰ ਤੁਛ ਜਾਣ ਕੇ ਸਲੀਬ ਦਾ ਦੁੱਖ ਝੱਲਿਆ ਅਤੇ ਪਰਮੇਸ਼ਰ ਦੇ ਸਿੰਘਾਸਣ ਦੇ ਸੱਜੇ ਪਾਸੇ ਬਿਰਾਜਮਾਨ ਹੋਇਆ। ਉਹਨੇ ਉਸੇ ਵੇਲੇ ਚੇਲਿਆਂ ਨੂੰ ਤਕੀਦ ਕੀਤੀ, ਭਈ ਜਦ ਤੀਕਰ ਮੈਂ ਭੀੜ ਨੂੰ ਵਿਦਿਆ ਨਾ ਕਰਾਂ, ਤੁਸੀਂ ਬੇੜੀ ਉੱਤੇ ਚੜ ਕੇ ਮੈਥੋਂ ਪਹਿਲਾਂ ਪਾਰ ਲੰਘ ਜਾਇਓ। ਅਤੇ ਉਹ ਭੀੜ ਨੂੰ ਵਿਦਿਆ ਕਰਕੇ ਪ੍ਰਾਰਥਨਾ ਕਰਨ ਲਈ ਨਿਰਾਲੇ ਵਿੱਚ ਪਹਾੜ ਤੇ ਚੜ ਗਿਆ। ਪਰ ਜਾਂ ਸਾਂਝ ਹੋਈ ਤਾਂ ਉਹ ਉੱਥੇ ਇਕੱਲਾ ਹੀ ਸੀ, ਪਰ ਬੇੜੀ ਉਸ ਵੇਲੇ ਝੀਲ ਵਿੱਚ ਲਹਿਰਾਂ ਦੀ ਮਾਰੀ ਡੋਲਦੀ ਸੀ, ਇਸ ਲਈ ਜੋ ਪੌਣ ਸਾਹਮਣੀ ਸੀ ਅਤੇ ਰਾਤ ਦੇ ਚੌਥੇ ਪਹਿਰ ਉਹ ਝੀਲ ਦੇ ਉੱਤੋਂ ਦੀ ਉਹਨਾਂ ਵੱਲ ਤੁਰਦਾ ਆਇਆ। ਅਤੇ ਜਾਂ ਚੇਲਿਆਂ ਨੇ ਉਹਨੂੰ ਝੀਲ ਤੇ ਤੁਰਦਿਆਂ ਵੇਖਿਆ, ਯਾਨੀ ਯਿਸੂ ਮਸੀਹ ਨੂੰ, ਤਾਂ ਡੈਂਬਰ ਕੇ ਆਖਣ ਲੱਗੇ, ਇਹ ਭੂਤਨਾ ਹੈ, ਅਤੇ ਡਰ ਕੇ ਡੜਿਆ ਉੱਠੇ। ਪਰ ਯਿਸੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਤਦ ਪਤਰਸ ਨੇ ਉਹਨੂੰ ਉੱਤਰ ਦਿੱਤਾ, ਪ੍ਰਭੂ ਜੀ, ਜੇ ਤੂੰ ਹੈ ਤਾਂ ਮੈਨੂੰ ਪਾਣੀ ਦੇ ਉੱਤੋਂ ਦੀ ਆਪਣੇ ਕੋਲ ਆਉਣ ਦੀ ਆਗਿਆ ਦੇ। ਉਹਨੇ ਆਖਿਆ, ਆ। ਤੇ ਪਤਰਸ ਬੇੜੀਓਂ ਉਤਰ ਕੇ ਯਿਸੂ ਦੇ ਕੋਲ ਜਾਣ ਨੂੰ ਪਾਣੀ ਉੱਤੇ ਤੁਰਨ ਲੱਗਾ, ਪਰ ਪੌਣ ਵੇਖ ਕੇ ਡਰਿਆ ਔਰ ਜਾਂ ਡੁੱਬਣ ਲੱਗਾ ਤਾਂ ਚੀਕ ਮਾਰ ਕੇ ਬੋਲਿਆ, ਪ੍ਰਭੂ ਜੀ, ਮੈਨੂੰ ਬਚਾ ਲੈ। ਅਤੇ ਝੱਟ ਯਿਸੂ ਨੇ ਹੱਥ ਲੰਮਾ ਕਰਕੇ ਉਹਨੂੰ ਫੜ ਲਿਆ ਅਤੇ ਉਹਨੂੰ ਆਖਿਆ, ਹੇ ਥੋੜੀ ਪ੍ਰਤੀਤ ਵਾਲਿਆ, ਯਾਨੀ ਥੋੜੇ ਵਿਸ਼ਵਾਸ ਵਾਲਿਆ, ਘੱਟ ਵਿਸ਼ਵਾਸ ਵਾਲਿਆ, ਤੈਂ ਕਿਉਂ ਭਰਮ ਕੀਤਾ। ਔਰ ਜਾਂ ਉਹ ਬੇੜੀ ਉੱਤੇ ਚੜ ਗਏ ਤਾਂ ਪੌਣ ਥੰਮ ਗਈ। ਸੋ ਹੇ ਭਰਾਵੋ, ਅਸੀਂ ਕਰਜ਼ਦਾਰ ਹਾਂ, ਪਰ ਸਰੀਰ ਦੇ ਨਹੀਂ, ਜੋ ਸਰੀਰ ਦੇ ਅਨੁਸਾਰ ਉਮਰ ਕੱਟੀਏ। ਜੇ ਸਰੀਰ ਦੇ ਅਨੁਸਾਰ ਉਮਰ ਕੱਟੋਗੇ ਤਾਂ ਤੁਹਾਨੂੰ ਮਰਨਾ ਪਵੇਗਾ, ਪਰ ਜੇ ਆਤਮਾ ਨਾਲ ਦੇਹੀ ਦੇ ਕਾਰਜਾਂ ਨੂੰ ਮਾਰੋ ਤਾਂ ਤੁਸੀਂ ਜੀਵੋਗੇ। ਜਿਨ੍ਹਾਂ ਪਰਮੇਸ਼ਰ ਦੇ ਆਤਮਾ ਦੀ ਅਗਵਾਈ ਨਾਲ ਚੱਲਦੇ ਹਨ, ਉਹੀ ਪਰਮੇਸ਼ਰ ਦੇ ਪੁੱਤਰ ਹਨ। ਕਿਉਂ ਜੋ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਮਿਲਿਆ ਜੋ ਫੇਰ ਮੁੜ ਕੇ ਡਰੋ, ਸਗੋਂ ਲੇਪਾਲਕ ਪੁੱਤਰ ਹੋਣ ਦਾ ਆਤਮਾ ਮਿਲਿਆ, ਜਿਸ ਕਰਕੇ ਅਸੀਂ ਅੱਬਾ ਹੈ ਪਿਤਾ ਪੁਕਾਰਦੇ ਹਾਂ। ਉਹ ਆਤਮਾ ਆਪ ਸਾਡੇ ਆਤਮਾ ਦੇ ਨਾਲ ਸਾਖੀ ਦਿੰਦਾ ਹੈ, ਭਈ ਅਸੀਂ ਪਰਮੇਸ਼ਰ ਦੇ ਬਾਲਕ ਹਾਂ, ਅਤੇ ਜੇ ਬਾਲਕ ਹਾਂ ਤਾਂ ਅਧਿਕਾਰੀ ਵੀ ਹਾਂ, ਪਰਮੇਸ਼ਰ ਦੇ ਅਧਿਕਾਰੀ ਅਤੇ ਮਸੀਹ ਦੇ ਨਾਲ ਸਾਂਝੇ ਅਧਿਕਾਰੀ। ਪਰ ਤਦੇ ਜੇ ਅਸੀਂ ਉਹਦੇ ਨਾਲ ਦੁੱਖ ਝੱਲੀਏ ਅਤੇ ਉਹਦੇ ਨਾਲ ਅਸੀਂ ਵਡਿਆਏ ਜਾਈਏ। ਜੇ ਦੁੱਖ ਝੱਲਾਂਗੇ ਤੇ ਫੇਰ ਹੀ ਮਸੀਹ ਦੇ ਨਾਮ ਦੇ ਨਾਲ ਵਡਿਆਏ ਜਾਵਾਂਗੇ। ਪਰੰਤੂ ਜਿਵੇਂ ਲਿਖਿਆ ਹੋਇਆ ਹੈ, ਜਿਹੜੀਆਂ ਵਸਤਾਂ ਅੱਖੀਂ ਨਾ ਵੇਖੀਆਂ ਜਿਸਮਾਨੀ ਅੱਖਾਂ ਨੇ, ਨਾ ਕੰਨੀ ਸੁਣਿਆ ਜਿਸਮਾਨੀ ਕੰਨਾਂ ਨੇ, ਨਾ ਇਨਸਾਨ ਦੇ ਮਨ ਵਿੱਚ ਆਈਆਂ, ਜਿਹੜੀਆਂ ਵਸਤਾਂ ਪਰਮੇਸ਼ਰ ਨੇ ਆਪਣੇ ਪ੍ਰੇਮੀਆਂ ਲਈ ਤਿਆਰ ਕੀਤੀਆਂ, ਉਹਨਾਂ ਨੂੰ ਪਰਮੇਸ਼ਰ ਨੇ ਆਤਮਾ ਦੇ ਦੁਆਰਾ ਸਾਡੇ ਉੱਤੇ ਪ੍ਰਗਟ ਕੀਤਾ। ਕਿਉਂ ਜੋ ਆਤਮਾ ਸਾਰੀਆਂ ਵਸਤਾਂ ਦੀ, ਸਗੋਂ ਪਰਮੇਸ਼ਰ ਦੀਆਂ ਡੂੰਘੀਆਂ ਵਸਤਾਂ ਦੀ ਜਾਂਚ ਕਰ ਲੈਂਦਾ ਹੈ। ਮਨੁੱਖ ਦੇ ਆਤਮਾ ਤੋਂ ਬਿਨਾਂ ਜੋ ਉਹਦੇ ਅੰਦਰ ਹੈ, ਮਨੁੱਖਾਂ ਵਿੱਚੋਂ ਮਨੁੱਖ ਦੀਆਂ ਗੱਲਾਂ ਕੌਣ ਜਾਣਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਦੇ ਆਤਮਾ ਤੋਂ ਬਿਨਾਂ ਪਰਮੇਸ਼ਰ ਦੀਆਂ ਗੱਲਾਂ ਕੋਈ ਨਹੀਂ ਜਾਣਦਾ ਹੈ। ਪਰ ਸਾਨੂੰ ਜਗਤ ਦਾ ਆਤਮਾ ਨਹੀਂ, ਸੰਸਾਰ ਦਾ ਆਤਮਾ ਨਹੀਂ, ਸਗੋਂ ਉਹ ਆਤਮਾ ਮਿਲਿਆ ਜਿਹੜਾ ਪਰਮੇਸ਼ਰ ਤੋਂ ਹੈ, ਤਾਂ ਜੋ ਅਸੀਂ ਉਹਨਾਂ ਪਦਾਰਥਾਂ ਨੂੰ ਜਾਣੀਏ ਜਿਹੜੇ ਪਰਮੇਸ਼ਰ ਨੇ ਸਾਨੂੰ ਬਖਸ਼ੇ ਹਨ। ਅਸੀਂ ਇਹਨਾਂ ਗੱਲਾਂ ਨੂੰ ਮਾਨਸ ਗਿਆਨ ਦੀਆਂ ਦੱਸਿਆ ਹੋਇਆ ਸ਼ਬਦਾਂ ਨਾਲ ਨਹੀਂ, ਸਗੋਂ ਆਤਮਾ ਦੇ ਦੱਸਿਆ ਹੋਇਆ ਸ਼ਬਦਾਂ ਨਾਲ, ਅਰਥਾਤ ਆਤਮਿਕ ਗੱਲਾਂ ਆਤਮਿਕ ਮਨੁੱਖਾਂ ਨੂੰ ਦੱਸਦੇ ਹਾਂ। ਇਸ ਲਈ ਜੋ ਆਤਮਿਕ ਰੀਤੀ ਨਾਲ
ਉਹਨਾਂ ਦੀ ਜਾਂਚ ਕਰੀਦੀ ਹੈ। ਪਰ ਜਿਹੜਾ ਆਤਮਿਕ ਹੈ ਉਹ ਤਾਂ ਸਭਨਾਂ ਗੱਲਾਂ ਦੀ ਜਾਂਚ ਕਰਦਾ ਹੈ, ਪਰ ਆਪ ਕਿਸੇ ਤੋਂ ਜਾਂਚਿਆ ਨਹੀਂ ਜਾਂਦਾ, ਕਿਉਂ ਜੋ ਪ੍ਰਭੂ ਦੀ ਬੁੱਧੀ ਨੂੰ ਕਿੰਝ ਜਾਣਿਆ ਹੈ ਭਈ ਉਹਨੂੰ ਸਮਝਾਵੇ। ਪਰ ਮਸੀਹ ਦੀ ਬੁੱਧੀ ਸਾਡੇ ਵਿੱਚ ਹੈ। ਪਤਰਸ ਦੇ ਪਾਣੀ ਦੇ ਚੱਲਣ ਉੱਤੇ ਮਸੀਹ ਨੂੰ ਤੱਕਦੇ ਹੋਏ ਤਮਸੀਲ ਤੇ ਸਿੱਖਿਆ ਪਾਈ ਜਾਂਦੀ ਹੈ। ਧਰਤੀ ਬੇਡੋਲ ਤੇ ਸੁੰਜੀ ਸੀ ਅਤੇ ਡੂੰਘਿਆਈ ਉੱਤੇ ਹਨੇਰਾ ਸੀ ਅਤੇ ਪਰਮੇਸ਼ਰ ਦਾ ਆਤਮਾ ਪਾਣੀਆਂ ਉੱਤੇ ਸਿਉਂਦਾ ਸੀ। ਤਾਂ ਐ ਹੋਇਆ ਜਦ ਆਦਮੀ ਜ਼ਮੀਨ ਉੱਤੇ ਵਧਣ ਲੱਗ ਪਏ ਔਰ ਉਹਨਾਂ ਤੋਂ ਧੀਆਂ ਜੰਮੀਆਂ। ਇਹ ਆਦਮ ਤੋਂ ਬਾਅਦ ਦੀ ਗੱਲ ਹੈ। ਜਦੋਂ ਆਦਮ ਤੋਂ ਅੱਗੇ ਆਦਮਜ਼ਾਦ ਆਦਮ ਵੰਸ਼ ਵਧਿਆ ਤਾਂ ਪਰਮੇਸ਼ਰ ਦੇ ਪੁੱਤਰਾਂ ਨੇ ਆਦਮੀ ਦੀਆਂ ਧੀਆਂ ਨੂੰ ਵੇਖਿਆ ਭਈ ਉਹ ਸੋਹਣੀਆਂ ਹਨ, ਤਦ ਉਹਨਾਂ ਨੇ ਆਪਣੇ ਲਈ ਸਾਰੀਆਂ ਚੁਣੀਆਂ ਹੋਈਆਂ ਵਿੱਚੋਂ ਤੀਵੀਆਂ ਕੀਤੀਆਂ ਅਤੇ ਯਹੋਵਾ ਨੇ ਆਖਿਆ ਕਿ ਮੇਰਾ ਆਤਮਾ ਆਦਮੀ ਦੇ ਵਿਰੁੱਧ ਸਦਾ ਤੀਕਰ ਜ਼ੋਰ ਨਹੀਂ ਮਾਰੇਗਾ, ਕਿਉਂਕਿ ਉਹ ਸਰੀਰ ਹੀ ਹੈ। ਸੋ ਉਹਦੇ ਦਿਨ 120 ਵਰਿਆਂ ਦੇ ਹੋਣਗੇ। 19 ਦਿਨੀ ਧਰਤੀ ਉੱਤੇ ਦਿਨ ਸਨ ਅਤੇ ਉਹਦੇ ਮਗਰੋਂ ਵੀ ਜਦ ਪਰਮੇਸ਼ਰ ਦੇ ਪੁੱਤਰ ਆਦਮੀ ਦੀਆਂ ਧੀਆਂ ਕੋਲ ਆਏ ਔਰ ਉਹਨਾਂ ਨੇ ਉਹਨਾਂ ਲਈ ਪੁੱਤਰ ਜਣੇ, ਤਾਂ ਇਹ ਸੂਰਬੀਰ ਹੋਏ ਜਿਹੜੇ ਮੁੱਢੋਂ ਨਾਮੀ ਸਨ। ਫਿਰ ਯਹੋਵਾ ਨੇ ਆਖਿਆ ਕਿ ਆਦਮੀ ਦੀ ਬੁਰੀਆਈ ਧਰਤੀ ਉੱਤੇ ਵੱਧ ਗਈ ਅਤੇ ਉਸਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਹੀ ਰਹਿੰਦੀ ਹੈ। ਤਾਂ ਯਹੋਵਾ ਨੂੰ ਆਦਮੀ ਦੇ ਧਰਤੀ ਉੱਤੇ ਬਣਾਉਣ ਤੋਂ ਰੰਜ ਹੋਇਆ ਅਤੇ ਉਹ ਮਨ ਵਿੱਚ ਦੁਖੀ ਹੋਇਆ। ਤਦ ਯਹੋਵਾ ਨੇ ਆਖਿਆ, ਮੈਂ ਆਦਮੀ ਨੂੰ ਜਿਹਨੂੰ ਮੈਂ ਉਤਪਤ ਕੀਤਾ ਹਾਂ, ਆਦਮੀ ਨੂੰ, ਡੰਗਰ ਨੂੰ, ਕਿਸਰਨ ਵਾਲੇ ਨੂੰ ਔਰ ਆਕਾਸ਼ ਦੇ ਪੰਛੀ ਨੂੰ ਵੀ ਜ਼ਮੀਨ ਦੇ ਉੱਤੋਂ ਮਿਟਾ ਦਿਆਂਗਾ, क्यों जो मैनू उन्हां दे बनाउण तो रंज होया है। ये सिर्फ एक तमसील के तौर पर, शिक्षा के तौर पर हम पढ़ रहे हैं कि पानी के नीचे क्या है, इंसान की बदी। खुश्क जमीन दर्शाती है बदी को, खुश्क जमीन यानी इंसान का दिल। धरती परमेश्वर दे अगे बिगड़ी हुई सी यानी इंसान दा दिल, और धरती जुल्म नाल भरी हुई सी यानी इंसान दा दिल। ਤਾਂ ਪਰਮੇਸ਼ਰ ਨੇ ਧਰਤੀ ਨੂੰ ਡਿੱਠਾ ਅਤੇ ਵੇਖੋ ਉਹ ਬਿਗੜੀ ਹੋਈ ਸੀ ਕਿ ਯਹੋਵਾ ਜਿਹੜਾ ਆ ਉਹ ਦਿਲ ਦੀ ਨੀਤੀ ਨੂੰ ਪਰਖਦਾ ਹੈ। ਜਦੋਂ ਯਹੋਵਾ ਨੇ ਇਨਸਾਨ ਦੀ ਦਿਲ ਦੀ ਨੀਤੀ ਪਰਖੀ ਜਾਂ ਨੀਤੀ ਨੂੰ ਜਾਣਿਆ, ਯਹੋਵਾ ਨੇ ਦਿਲ ਨੂੰ ਜਾਂਚਿਆ ਤੇ ਉਹਦੀ ਜਿਹੜੀ ਪਰਮੇਸ਼ਰ ਨੇ ਧਰਤੀ ਨੂੰ ਡਿੱਠਾ ਯਾਨੀ ਇਨਸਾਨ ਦੇ ਦਿਲ ਨੂੰ ਜਾਂਚਿਆ ਅਤੇ ਵੇਖੋ ਬਿਗੜੀ ਹੋਈ ਸੀ, ਕਿਉਂ ਜੋ ਸਾਰੇ ਸ਼ਰੀਰਾਂ ਨੇ ਆਪਣੇ ਮਾਰਗ ਨੂੰ ਧਰਤੀ ਉੱਤੇ ਵਿਗਾੜ ਲਿਆ ਸੀ। ਇਸੇ ਤਰ੍ਹਾਂ ਜਦੋਂ ਅਸੀਂ ਉਤਪਤ ਦਾ ਪਹਿਲਾ ਅਧਿਆਇ ਪੜ੍ਹਦੇ ਹਾਂ ਤਾਂ ਇਨਸਾਨ ਦੇ ਦਿਲ ਦੇ ਬਾਰੇ ਹੀ ਹੈ। ਉੱਥੇ ਵੀ ਇਹੀ ਲਿਖਿਆ ਹੋਇਆ ਹੈ, ਧਰਤੀ ਬੇਡੋਲ ਤੇ ਸੁੰਜੀ ਸੀ ਅਤੇ ਡੂੰਘਿਆਈ ਉੱਤੇ ਹਨੇਰਾ ਸੀ ਅਤੇ ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਸਿਉਂਦਾ ਸੀ। ਸੋ ਪਰਮੇਸ਼ਰ ਨੇ ਨੂਹ ਨੂੰ ਆਖਿਆ ਕਿ ਸਰਬੱਤ ਸ਼ਰੀਰਾਂ ਦਾ ਅੰਤਕਾਲ ਮੇਰੇ ਸਾਹਮਣੇ ਇਸ ਲਈ ਆ ਗਿਆ ਹੈ ਕਿ ਧਰਤੀ ਉਹਨਾਂ ਦੇ ਕਾਰਨ ਜ਼ੁਲਮ ਨਾਲ ਭਰ ਗਈ ਹੈ। ਹੁਣ ਸਰੀਰ ਦੇ ਕੰਮ ਤਾਂ ਪ੍ਰਗਟ ਹਨ, ਉਹ ਇਹ ਹਨ ਹਰਾਮਕਾਰੀ, ਗੰਦਮੰਦ, ਲੁੱਚਪੁਣਾ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਹਸਦ, ਕਰੋਧ, ਧੜੇਬਾਜ਼ੀਆਂ, ਫੁੱਟਾਂ, ਬਿੱਦਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ। ਤੂੰ ਆਪਣੇ ਲਈ ਇੱਕ ਕਿਸ਼ਤੀ ਗੁਫਰ ਦੀ ਲੱਕੜੀ ਤੋਂ ਬਣਾ। ਹੁਣ ਲੱਕੜੀ ਤੋਂ ਸਾਨੂੰ ਆਤਮਾ ਕੀ ਯਾਦ ਦਿਵਾਉਂਦਾ ਹੈ ਔਰ ਕੀ ਸਿਖਾਉਂਦਾ ਹੈ, ਕਿਉਂਕਿ ਪਰਮੇਸ਼ਰ ਵੱਲੋਂ ਦਿੱਤੀਆਂ ਇਹ ਤਸਵੀਰਾਂ ਹਨ, ਇਹ ਨਿਸ਼ਾਨ ਆ ਕਲਾਮ ਦੇ ਵਿੱਚ, ਕਿਉਂਕਿ ਯਹੂਦੀ ਨਿਸ਼ਾਨ ਤਲਬ ਕਰਦੇ ਹਨ ਤੇ ਪੁਰਾਣਾ ਅਹਿਦਨਾਮਾ ਯਹੂਦੀ ਯਾਨੀ ਇਬਰਾਨੀ ਜ਼ੁਬਾਨ ਵਿੱਚ ਹੈ। ਇਹਨਾਂ ਨੂੰ ਨਿਸ਼ਾਨ ਦੇ ਰੂਪ ਵਿੱਚ ਜਦੋਂ ਪਰਖੋਗੇ, ਜਾਂਚੋਗੇ ਆਤਮਾ ਦੇ ਦੁਆਰਾ, ਤਾਂ ਫਿਰ ਤੁਹਾਨੂੰ ਖੁਦਾ ਦਾ ਆਤਮਾ ਇਹਨਾਂ ਗੱਲਾਂ ਵਿੱਚੋਂ ਸਿਖਾਵੇਗਾ। ਹੁਣ ਇਹ ਗੱਲ ਪ੍ਰਗਟ ਹੈ ਕਿ ਪਰਮੇਸ਼ਰ ਦੇ ਅੱਗੇ ਸ਼ਰਾ ਤੋਂ ਧਰਮੀ ਕੋਈ ਨਹੀਂ ਠਹਿਰਦਾ। ਸ਼ਰਾ ਯਾਨੀ ਪੁਰਾਣਾ ਅਹਿਦਨਾਮਾ, ਸ਼ਰਾ ਯਾਨੀ 10 ਹੁਕਮਾਂ ਦੀ ਧਾਰਮਿਕਤਾ, ਕਿਉਂਕਿ ਸ਼ਰਾ ਜਿਹੜੀ ਆ ਉਹ ਮੂਸਾ ਦੇ ਦੁਆਰਾ ਦਿੱਤੀ ਗਈ। ਇਸ ਲਈ ਜੋ ਧਰਮੀ ਨੇਚਾ ਤੋਂ ਜਿਉਂਦਾ ਰਹੇਗਾ ਤੇ ਸ਼ਰਾ ਨੂੰ ਯਾਨੀ ਪੁਰਾਣੇ ਅਹਿਦਨਾਮੇ ਨੂੰ, 10 ਹੁਕਮਾਂ ਦੀ ਧਾਰਮਿਕਤਾ ਨੂੰ ਨੇਚਾ ਨਾਲ ਕੋਈ ਵਾਸਤਾ ਨਹੀਂ, ਸਗੋਂ ਜਿਹਨੇ ਉਹਨਾਂ ਹੁਕਮਾਂ ਦੀ ਪਾਲਣਾ ਕੀਤੀ ਸੋ ਉਹਨਾਂ ਤੋਂ ਜਿਉਂਦਾ ਰਹੇਗਾ। ਪਰ ਜਿਹੜੀ ਸ਼ਰਾ ਆ, 10 ਹੁਕਮ ਆ, ਉਹ ਬਸ ਬੰਦੇ ਦੀ ਜਿਸਮਾਨੀ ਜ਼ਿੰਦਗੀ ਤੱਕ ਹੀ
ਉਹਦੇ ਨਾਲ ਤਾਲੁਕਾਤ ਰੱਖਦੇ ਨੇ, ਰੂਹਾਨੀ ਜ਼ਿੰਦਗੀ ਨਾਲ ਨਹੀਂ। ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰਾਬ ਦੇ ਸ਼ਰਾਬ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸ਼ਰਾਬ ਬਣਿਆ। ਕਿਉਂ ਜੋ ਲਿਖਿਆ ਹੋਇਆ ਹੈ, ਭਈ ਸ਼ਰਾਬੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਭਈ ਅਬਰਾਹਮ ਦੀ ਬਰਕਤ ਮਸੀਹ ਯਿਸੂ ਵਿੱਚ ਪਰਾਈਆਂ ਕੌਮਾਂ ਉੱਤੇ ਹੋਵੇ, ਤਾਂ ਜੋ ਅਸੀਂ ਉਸ ਆਤਮਾ ਦੇ ਬਚਨ ਨੂੰ ਨੇਚਾ ਦੇ ਰਾਹੀਂ ਪ੍ਰਾਪਤ ਕਰੀਏ। ਨੂਹ ਵੇਲੇ ਦੀ ਉਹ ਕਿਸ਼ਤੀ ਹੀ ਸਾਡੇ ਵਕਤ ਯਾਨੀ ਯਿਸੂ ਮਸੀਹ ਦੇ ਵਕਤ ਦੀ ਸਲੀਬ ਹੈ, ਅਤੇ ਯਿਸੂ ਮਸੀਹ ਦੇ ਵਕਤ ਦੀ ਸਲੀਬ ਹੀ ਨੂਹ ਵੇਲੇ ਦੀ ਕਿਸ਼ਤੀ ਦੀ ਤਸਵੀਰ ਹੈ, ਨਿਸ਼ਾਨ ਹੈ। ਇਹ ਦੋਨੋਂ ਹੀ ਰਾਸਤਵਾਦੀ ਯਾਨੀ ਵਿਸ਼ਵਾਸ ਵਾਲੇ ਦੀ ਜ਼ਿੰਦਗੀ ਬਚਾਉਣ ਵਾਸਤੇ ਇੱਕ ਅਗਵਾਈ ਹੈ ਤੇ ਨਿਸ਼ਾਨ ਹੈ। ਜਿਹੜੇ ਪਿਛਲੇ ਸਮੇਂ ਅਣਆਗਿਆਕਾਰੀ ਸਨ, ਜਿਸ ਵੇਲੇ ਪਰਮੇਸ਼ਰ ਨੂਹ ਦੇ ਦਿਨੀ ਧੀਰਜ ਨਾਲ ਉਡੀਕ ਕਰਦਾ ਸੀ, ਜਦ ਕਿਸ਼ਤੀ ਤਿਆਰ ਹੁੰਦੀ ਪਈ ਸੀ, ਜਿਸ ਦੇ ਵਿੱਚ ਥੋੜੇ ਅਰਥਾਤ 8 ਜਣੇ ਪਾਣੀ ਤੋਂ ਬਚ ਗਏ। ਇਹ ਬਪਤਿਸਮੇ ਦਾ ਨਮੂਨਾ ਹੈ ਜੋ ਹੁਣ ਤੁਹਾਨੂੰ ਵੀ ਯਿਸੂ ਮਸੀਹ ਦੇ ਜੀ ਉੱਠਣ ਦੇ ਕਾਰਨ ਬਚਾਉਂਦਾ ਹੈ। ਬਪਤਿਸਮੇ ਦਾ ਨਮੂਨਾ ਤੇ ਯਿਸੂ ਮਸੀਹ ਦੇ ਜੀ ਉੱਠਣ ਕਾਰਨ ਬਚਾਉਂਦਾ ਹੈ। ਇਹ ਸਰੀਰ ਦੀ ਮੈਲ ਲਾਉਣੀ ਨਹੀਂ, ਪਰ ਸ਼ੁੱਧ ਅੰਤःਕਰਨ ਨਾਲ ਪਰਮੇਸ਼ਰ ਨੂੰ ਭਾਲਣਾ ਹੈ। ਸ਼ੁੱਧ ਅੰਤःਕਰਨ ਨਾਲ ਉਹ ਸਵਰਗ ਵਿੱਚ ਜਾ ਕੇ ਪਰਮੇਸ਼ਰ ਦੇ ਸੱਜੇ ਹੱਥ ਹੈ, ਅਤੇ ਦੂਤ ਅਤੇ ਇਖਤਿਆਰ ਵਾਲੇ ਅਤੇ ਸ਼ਕਤੀ ਵਾਲੇ ਉਹਦੇ ਅਧੀਨ ਕੀਤੇ ਹੋਏ ਹਨ। ਹੁਣ ਇੱਕ ਮਸੀਹ ਵਿਸ਼ਵਾਸੀ ਦਾ ਜਿਹੜਾ ਵੇਖਣਾ ਹੈ, ਆਮ ਜਿਸਮ ਦੇ ਮੁਤਾਬਿਕ ਵੇਖਣ ਦਾ ਮਤਲਬ ਨਹੀਂ ਹੈ ਜੋ ਕਲਾਮ ਵਿੱਚ ਲਿਖਿਆ ਹੈ। ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਾ ਦੀਆਂ ਵਸਤਾਂ ਉੱਤੇ ਮਨ ਲਾਉਂਦੇ ਹਨ। ਪਰ ਤੁਸੀਂ ਸਰੀਰਕ ਨਹੀਂ ਸਗੋਂ ਆਤਮਿਕ ਹੋ, ਪਰ ਤਦੇ ਜੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੋਵੇ। ਪਰੰਤੂ ਜਿਸ ਦੇ ਵਿੱਚ ਮਸੀਹ ਦਾ ਆਤਮਾ ਨਹੀਂ ਹੈ, ਸੋ ਉਹ ਉਹਦਾ ਨਹੀਂ ਹੈ। ਜਿਉਂ ਦਾਤਾ ਤਾਂ ਆਤਮਾ ਹੈ, ਮਾਸ ਤੋਂ ਕੁਝ ਲਾਭ ਨਹੀਂ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਆਖੀਆਂ ਹਨ ਆਤਮਾ ਨਾਲ ਹਨ ਅਤੇ ਜਿਉਣ ਹਨ। ਤੇ ਅਸੀਂ ਕਿਹੜੀਆਂ ਗੱਲਾਂ ਨੂੰ ਮਨ ਦੇ ਵਿਸ਼ਵਾਸ ਵਿੱਚ ਟੱਕਣਾ ਹੈ ਜੋ ਮਸੀਹ ਨੇ ਸਾਨੂੰ ਆਖੀਆਂ। ਵੈਸੇ ਤੇ ਹੋਰ ਵੀ ਬਾਈਬਲ ਵਿੱਚ ਐਸੇ ਬਹੁਤ ਧਾਰਮਿਕ ਲੋਕ ਹਨ, ਯਾਨੀ ਧਰਮੀ ਲੋਕ, ਪਰ ਲਿਖਿਆ ਹੈ ਅਸੀਂ ਕੀ ਕਰਦੇ, ਆਪਣੇ ਹਾਲਾਤ ਦੇ ਮੁਤਾਬਿਕ ਆਪਣੇ ਵਿਸ਼ਵਾਸ ਨੂੰ ਬਰਕਰਾਰ ਰੱਖਣ ਲਈ ਮਸੀਹ ਵਿੱਚ ਬਾਈਬਲ ਵਿੱਚੋਂ ਅਸੀਂ ਆਪਣੇ ਹਾਲਾਤ ਦੇ ਨਾਲ ਸੁਣੇ ਗਏ ਵਚਨ ਜੋ ਮਸੀਹ ਤੋਂ ਇਲਾਵਾ ਨੇ, ਮਸੀਹ ਦੀਆਂ ਗੱਲਾਂ ਤੋਂ ਇਲਾਵਾ ਨੇ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਗ੍ਰਹਿਣ ਕਰਕੇ ਆਪਣੀ ਜ਼ਿੰਦਗੀ ਨੂੰ ਉਹਨਾਂ ਵਚਨਾਂ ਤੋਂ ਇਲਾਵਾ ਜੋ ਮਸੀਹ ਯਿਸੂਆ ਦੇ ਕਹੇ ਤੇ ਸਿਖਾਏ ਹੋਏ ਨਹੀਂ ਹਨ। ਕਿਉਂਕਿ ਅਸੀਂ ਸਮਝਦੇ ਹਾਂ ਕਿ ਸ਼ਾਇਦ ਪੂਰੀ ਬਾਈਬਲ ਯਿਸੂ ਦੀ ਹੀ ਹੈ, ਪਰ ਨਹੀਂ। ਵਿਸ਼ਵਾਸ ਅਲੱਗ-ਅਲੱਗ ਤਰੀਕੇ ਨਾਲ ਖੁਦਾ ਵਿੱਚ ਵਿਸ਼ਵਾਸ ਕਰਨ ਵਾਲਿਆਂ ਚ ਕੰਮ ਕਰਦਾ ਆ ਰਿਹਾ ਹੈ। ਸ਼ੁਰੂ ਤੋਂ ਹੀ ਵਿਸ਼ਵਾਸ ਜਿਹੜਾ ਹੈ ਉਹ ਸ਼ੁਰੂ ਤੋਂ ਹੀ ਹੈ। ਤੇ ਵਿਸ਼ਵਾਸ ਦਾ ਆਤਮਾ ਲਿਖਿਆ ਕਿ ਅਤੇ ਨੇਚਾ ਬਾਜੋ, ਉਹਦੇ ਮਨ ਨੂੰ ਪਾਉਣਾ ਅਣਹੋਣਾ ਹੈ, ਕਿਉਂਕਿ ਜਿਹੜਾ ਪਰਮੇਸ਼ਰ ਦੀ ਵੱਲ ਆਉਂਦਾ ਹੈ ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ ਭਈ ਉਹ ਹੈ, ਨਾਲੇ ਇਹ ਭਈ ਉਹ ਆਪਣਿਆਂ ਤਾਲਿਬਾਂ ਦਾ ਫਲਦਾਤਾ ਹੈ। ਸਵਾਲ ਇਹ ਹੈ ਕਿ ਸਾਡੀ ਨੇਚਾ ਕਿਸ ਵਸੀਲੇ ਅਤੇ ਕਿਸ ਜਰੀਏ, ਕਿਸ ਇਨਸਾਨ ਦੇ ਜਰੀਏ ਆ ਰਹੀ ਹੈ। ਮਸੀਹ ਯਿਸੂ ਤੋਂ ਬਗੈਰ ਸੰਪੂਰਨ ਨੇਚਾ ਕਿਸੇ ਕੋਲ ਵੀ ਨਹੀਂ ਤੇ ਕਿਸੇ ਤੋਂ ਵੀ ਨਹੀਂ, ਚਾਹੇ ਕੋਈ ਬਾਈਬਲ ਦਾ ਹੀ ਨੇਚਾਵਾਨ ਵਿਅਕਤੀ ਕਿਉਂ ਨਾ ਹੋਵੇ। ਜਦੋਂ ਸਾਨੂੰ ਨੇਚਾ ਦੀ ਲੋੜ ਹੈ, ਸਾਡੀ ਨੇਚਾ ਆ ਕਿਸ ਕਲਾਮ ਤੋਂ ਰਹੀ ਹੈ, ਕਿਸ ਦੇ ਕਲਾਮ ਤੋਂ? ਕਿ ਉਹ ਯਿਸੂ ਮਸੀਹ ਦਾ ਹੀ ਕਲਾਮ ਹੈ ਜਿਸ ਤੋਂ ਅਸੀਂ ਨੇਚਾ ਦੀ ਰੋਟੀ ਖਾ ਰਹੇ ਹਾਂ, ਜਾਂ ਨੇਚਾ ਦੀ ਭਰਪੂਰੀ ਵਿੱਚ ਭਰਪੂਰ ਹੋ ਰਹੇ ਹਾਂ, ਜਾਂ ਫਿਰ ਕੋਈ ਹੋਰ? ਕਿਉਂ ਜੋ ਅਸੀਂ ਨੇਚਾ ਨਾਲ ਚੱਲਦੇ ਹਾਂ, ਨਾ ਵੇਖਣ ਨਾਲ। ਅਸੀਂ ਦਿਸਣ ਵਾਲੀਆਂ ਵਸਤਾਂ ਨੂੰ ਤਾਂ ਨਹੀਂ ਸਗੋਂ ਅਣਡਿੱਠ ਵਸਤਾਂ ਨਾਲ ਧਿਆਨ ਕਰਦੇ ਹਾਂ, ਕਿਉਂ ਜੋ ਦਿਸਣ ਵਾਲੀਆਂ ਵਸਤਾਂ ਅਨੰਤ ਹਨ ਪਰ ਅਣਡਿੱਠ ਵਸਤਾਂ ਨਿੱਤ ਹਨ। ਇੱਕ ਮਸੀਹ ਵਿਸ਼ਵਾਸੀ ਦੀਆਂ ਅੱਖਾਂ
रूहानी विश्वासी दीयां अखां जिहड़े आ उस दे कान आ, आत्मिक विश्वासी दीयां अखां उस दे कान हन। सो प्रतीत जिहड़ी आ, विश्वास जिहड़ा आ वो सुनन नाल आउंदा है अते सुनना मसीह दे वचन तो आउंदा है। तो हम सुनते कैसे हैं? कानों से। मसीह विश्वासी की आंखें, आत्मिक विश्वासी की आंखें उसके कान हैं, और वो कान जो सिर्फ और सिर्फ मसीह यीशुआ के वचन को ही सुनते हैं। भावें किन्ने ही हन कि आकाश विच की धरती उत्ते जेड़े दियोते करके सदाउंदे हन, ये बाइबल दे विच ही आ, बाहर वाले नहीं, बाइबल वाले। यथा बाले दियोते अते बाले स्वामी हन, पर साडे भाणे इक्को परमेश्वर है जो पिता है, जिस तो सभे कुछ होया है अते असी ओहदे लई हां, और इक्को प्रभु है जो यीशु मसीह है, जिस दे राही सबो कुछ होया नाले असी। ये बाइबल दे विच ही बहुत खुदा ते बहुत खुदावंद करके परमेश्वर करके लिखे हुए हैं। पर जदों असी किते परमेश्वर लिखिया होया पढ़दे हां पूरी बाइबल विच, ते असी इस विश्वास नाल ही उस नूं परमेश्वर करके पढ़दे हां ते सुनदे हां ते उन्हां वचनां नूं अपनी जिंदगी विच, विश्वास दी जिंदगी विच ग्रहण कर लैंदे हां ते यकीन कर लैंदे हां कि साडे यीशु मसीह दा ही परमेश्वर है। पर नहीं, लिखिया होया है किसी ने परमेश्वर नूं कदी नहीं वेख्या, इकलौता पुत्र जिहड़ा पिता दी गोद विच है उसे ने उहनूं प्रगट कीता। सब कुछ मेरे पिता ने मैनूं सौंपिया है अते पुत्र नूं कोई नहीं जानदा पर पिता, अते ना कोई पिता नूं जानदा है पर पुत्र, अते ओ जिस उत्ते पुत्र उहनूं प्रगट करना चाहे। इसलिए सानूं पवित्र आत्मा बख्शिया गया है, पर ओ सहायक अर्थात पवित्र आत्मा जिसनूं पिता मेरे नाम उत्ते घल्लेगा, सो तुहानूं सबो कुछ सिखलाएगा अते सबो कुछ जो मैं तुहानूं आख्या है तुहानूं चेते करावेगा। मैं तुहानूं शांति दे जांदा हां, अपनी शांति मैं तुहानूं देंदा। पवित्र आत्मा दा काम ही है कि सानूं मसीह यीशुआ दीयां गल्लां विचों सिखावे ते मसीह यीशुआ दीयां गल्लां याद करावे। कि कोई भी गल जो पूरी बाइबल विच है कि ये ओही सच्चाई है जो बाप दे तरफों निकली सच्चाई दी आत्मा यानी सच्चाई दा वचन है, उस दी भरपूरी विचों असां सबना ने पाया किरपा उत्ते किरपा, किरपा अते सच्चाई यीशु मसीह तो पहुंची। सब जिन्ने मैथों अगे आए सो चोर और डाकू हन, पर भेडां ने उन्हां दी ना सुनी। मतलब यीशु तो पहला जो भी गुजर गए वो सब यीशु मसीह कहंदे कि चोर ते डाकू हन। तुसी अपने प्यो शैतान तो हो ਅਤੇ ਆਪਣੇ ਪਿਓ ਦੀਆਂ ਕਾਮਨਾ ਦੇ ਅਨੁਸਾਰ ਕਰਨਾ ਚਾਹੁੰਦੇ ਹੋ। ਉਹ ਤਾਂ ਮੁੱਢੋਂ ਮਨੁੱਖ ਘਾਤਕ ਸੀ ਅਤੇ ਸਚਾਈ ਉੱਤੇ ਟਿਕਿਆ ਨਾ ਰਿਹਾ, ਕਿਉਂਕਿ ਉਸ ਵਿੱਚ ਸਚਾਈ ਹੈ ਨਹੀਂ। ਜਦ ਉਹ ਝੂਠ ਬੋਲਦਾ ਹੈ ਤਾਂ ਉਹ ਆਪਣੀ ਹੀ ਹੱਕ ਦਾ ਹੈ, ਕਿਉਂਕਿ ਉਹ ਝੂਠ ਹੈ ਅਤੇ ਝੂਠਾਂ ਦਾ ਪਤੰਦਰ ਹੈ। ਅਤੇ ਮੈਂ ਆਪਣੇ ਪਿਤਾ ਤੋਂ ਮੰਗਾਂਗਾ ਔਰ ਉਹ ਤੁਹਾਨੂੰ ਦੂਜਾ ਸਹਾਇਕ ਬਖਸ਼ੇਗਾ, ਭਈ ਉਹ ਸਦਾ ਤੁਹਾਡੇ ਸੰਗ ਰਹੇ, ਅਰਥਾਤ ਸਚਾਈ ਦਾ ਆਤਮਾ, ਜਿਹਨੂੰ ਜਗਤ ਨਹੀਂ ਪਾ ਸਕਦਾ, ਕਿਉਂ ਜੋ ਉਹ ਉਸ ਨੂੰ ਵੇਖਦਾ ਨਹੀਂ ਨਾ ਉਸ ਨੂੰ ਜਾਣਦਾ ਹੈ। ਤੁਸੀਂ ਉਸ ਨੂੰ ਜਾਣਦੇ ਹੋ ਕਿਉਂਕਿ ਉਹ ਤੁਹਾਡੇ ਸੰਗ ਰਹਿੰਦਾ ਹੈ ਅਤੇ ਤੁਹਾਡੇ ਵਿੱਚ ਹੋਵੇਗਾ। ਪਰ ਜਾਂ ਉਹ ਸਹਾਇਕ ਆਵੇ ਜਿਸ ਨੂੰ ਮੈਂ ਤੁਹਾਡੇ ਕੋਲ ਪਿਤਾ ਦੀ ਵੱਲੋਂ ਘੱਲਾਂਗਾ, ਅਰਥਾਤ ਸਚਾਈ ਦਾ ਆਤਮਾ ਜਿਹੜਾ ਪਿਤਾ ਵੱਲੋਂ ਨਿਕਲਦਾ ਹੈ, ਤਾਂ ਉਹ ਮੇਰੇ ਹੱਕ ਵਿੱਚ ਸਾਖੀ ਦੇਵੇਗਾ। ਤੁਸੀਂ ਕੰਨਾਂ ਨਾਲ ਸੁਣੋਗੇ ਪਰ ਮੂਲੋਂ ਨਾ ਸਮਝੋਗੇ, ਅਤੇ ਵੇਖਦੇ ਹੋਏ ਵੇਖੋਗੇ ਪਰ ਮੂਲੋਂ ਬੁੱਝੋਗੇ ਨਾ, ਕਿਉਂ ਜੋ ਇਸ ਪ੍ਰਜਾ ਦਾ ਮਨ ਮੋਟਾ ਹੋ ਗਿਆ ਹੈ ਅਤੇ ਉਹ ਕੰਨਾਂ ਨਾਲ ਉੱਚਾ ਸੁਣਦੇ ਹਨ। ਇਹਨਾਂ ਨੇ ਆਪਣੀਆਂ ਅੱਖਾਂ ਮੀਟ ਲਈਆਂ ਹਨ, ਮਤੇ ਉਹ ਅੱਖਾਂ ਨਾਲ ਵੇਖਣ ਅਤੇ ਕੰਨਾਂ ਨਾਲ ਸੁਣਨ ਅਤੇ ਮਨ ਨਾਲ ਸਮਝਣ ਅਤੇ ਮੁੜ ਆਉਣ, ਅਤੇ ਮੈਂ ਇਹਨਾਂ ਨੂੰ ਚੰਗਾ ਕਰਾਂ। ਪਰ ਧੰਨ ਤੁਹਾਡੀਆਂ ਅੱਖਾਂ ਜੋ ਉਹ ਵੇਖਦੀਆਂ ਹਨ ਅਤੇ ਤੁਹਾਡੇ ਕੰਨ ਜੋ ਉਹ ਸੁਣਦੇ ਹਨ, ਕਿਉਂਕਿ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਬਥੇਰੇ ਨਬੀ ਅਤੇ ਧਰਮੀ ਲੋਚਦੇ ਸਨ, ਭਈ ਜੋ ਕੁਝ ਤੁਸੀਂ ਵੇਖਦੇ ਹੋ ਸੋ ਵੇਖਣ ਪਰ ਨਾ ਵੇਖਿਆ, ਅਤੇ ਜੋ ਕੁਝ ਤੁਸੀਂ ਜਾਣਦੇ ਹੋ ਸੋ ਸੁਣਨ ਪਰ ਨਾ ਸੁਣਿਆ, ਕਿ ਤੁਹਾਡੇ ਦਿਲ ਦੀਆਂ ਅੱਖਾਂ ਨੂੰ ਚਾਨਣ ਹੋਵੇ, ਤਾਂ ਜੋ ਤੁਸੀਂ ਜਾਣ ਲਵੋ ਭਈ ਉਹਦੇ ਸੱਦੇ ਤੋਂ ਕੀ ਆਸ ਹੁੰਦੀ ਹੈ ਅਤੇ ਸੰਤਾਂ ਵਿੱਚ ਮੁਕੱਦਸ ਪਾਕ, ਸੰਤਾਂ ਦਾ ਮਤਲਬ ਮੁਕੱਦਸ ਪਾਕ
ਉਹਦੇ ਤੇਜਵਾਨ ਅਧਿਕਾਰ ਦਾ ਧਨ ਕੀ ਹੈ? ਜਲਾਲ ਦਾ ਧਨ, ਪਾਕੀਜ਼ਗੀ ਦਾ ਧਨ, ਅਤੇ ਅਸਾਂ ਨੇਚਾ ਵਾਨਾ ਵੱਲ ਉਹਦੀ ਸਮਰਥਾ ਦਾ ਅਤਿਅੰਤ ਵੱਡਾਪਣ, ਉਹਦੀ ਵੱਡੀ ਸ਼ਕਤੀ ਦੇ ਅਮਲ ਅਨੁਸਾਰ ਕੀ ਹੈ, ਜਿਹੜਾ ਉਹਨੇ ਮਸੀਹ ਵਿੱਚ ਕੀਤਾ ਜਦ ਉਸਨੇ ਮੁਰਦਿਆਂ ਵਿੱਚੋਂ ਜਵਾਲਿਆ ਤੇ ਸੁਰਗੀ ਥਾਵਾਂ ਵਿੱਚ ਆਪਣੇ ਸੱਜੇ ਹੱਥ ਬਾਲਿਆ। ਸਰੀਰ ਦਾ ਦੀਵਾ ਅੱਖ ਹੈ, ਇਸ ਲਈ ਜੇ ਤੇਰੀ ਅੱਖ ਨਿਰਮਲ ਹੋਵੇ ਤਾਂ ਤੇਰਾ ਸਾਰਾ ਸਰੀਰ ਚਾਨਣ ਹੋਵੇਗਾ, ਪਰ ਜੇ ਤੇਰੀ ਅੱਖ ਬੁਰੀ ਹੋਵੇ ਤਾਂ ਤੇਰਾ ਸਾਰਾ ਸਰੀਰ ਹਨੇਰਾ ਹੋਵੇਗਾ। ਸੋ ਜੇ ਤੇਰੇ ਅੰਦਰ ਦਾ ਚਾਨਣ ਹਨੇਰਾ ਹੋਵੇ ਤਾਂ ਕਿੱਡਾ ਹਨੇਰਾ ਹੋਵੇਗਾ। ਇਸ ਵਚਨ ਦਾ ਆਤਮਿਕ ਤੇ ਮਸੀਹ ਮਤਲਬ ਇਹ ਹੈ ਕਿ ਦਿਲ ਸਭ ਚੀਜ਼ਾਂ ਨਾਲੋਂ ਧੋਖੇਬਾਜ਼ ਹੈ, ਉਹ ਪੁੱਜ ਕੇ ਖਰਾਬ ਹੈ, ਉਹਨੂੰ ਕੌਣ ਜਾਣ ਸਕਦਾ ਹੈ। ਫਿਰ ਯਹੋਵਾ ਨੇ ਆਖਿਆ ਕਿ ਆਦਮੀ ਦੀ ਬੁਰਾਈ ਧਰਤੀ ਉੱਤੇ ਵੱਧ ਗਈ ਔਰ ਉਸ ਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਹੀ ਰਹਿੰਦੀ ਹੈ। ਪਰ ਉਹ ਦਿਲ ਦੀਆਂ ਅੱਖਾਂ ਜਿਸ ਦੇ ਵਿੱਚ ਮਸੀਹ ਦੇ ਵਚਨ ਵੱਲੋਂ ਰੋਸ਼ਨੀ ਨਹੀਂ, ਉਸ ਨੇ ਲੋਕਾਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਆਖਿਆ, ਸੁਣੋ ਅਤੇ ਸਮਝੋ ਕਿ ਜੋ ਕੁਝ ਮੂੰਹ ਵਿੱਚ ਜਾਂਦਾ ਹੈ ਸੋ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ, ਬਲਕਿ ਜੋ ਮੂੰਹੋਂ ਨਿਕਲਦਾ ਹੈ ਸੋਈ ਮਨੁੱਖ ਨੂੰ ਭ੍ਰਿਸ਼ਟ ਕਰਦਾ ਹੈ। ਤਦ ਚੇਲਿਆਂ ਨੇ ਨੇੜੇ ਆਣ ਕੇ ਉਹਨੂੰ ਆਖਿਆ, ਭਲਾ ਤੈਨੂੰ ਮਾਲੂਮ ਹੈ ਜੋ ਫਰੀਸੀਆਂ ਨੇ ਇਹ ਗੱਲ ਸੁਣ ਕੇ ਠੋਕਰ ਖਾਧੀ? ਉਹਨੇ ਉੱਤਰ ਦਿੱਤਾ, ਭਈ ਹਰੇਕ ਬੂਟਾ ਜੋ ਮੇਰੇ ਸੁਰਗੀ ਪਿਤਾ ਨੇ ਨਹੀਂ ਲਾਇਆ ਸੋ ਜੜੋਂ ਪੁੱਟਿਆ ਜਾਵੇ। ਤੇ ਫੱਕੀ ਫਰੀਸੀ ਜਿਹੜੇ ਆ ਉਹ ਬੂਟੇ ਜਿਹੜੇ ਪਿਤਾ ਵੱਲੋਂ ਨਹੀਂ ਲੱਗੇ, ਉਹਨਾਂ ਨੂੰ ਜਾਣ ਦਿਓ, ਉਹ ਅੰਨੇ ਆਗੂ ਹਨ, ਅਤੇ ਜੇ ਅੰਨੇ ਦਾ ਆਗੂ ਹੋਵੇ ਤਾਂ ਦੋਵੇਂ ਟੋਏ ਵਿੱਚ ਡਿੱਗਣਗੇ। ਤਦ ਪਤਰਸ ਨੇ ਅੱਗੋਂ ਉਹਨੂੰ ਆਖਿਆ, ਜੋ ਇਸ ਦ੍ਰਿਸ਼ਟਾਂਤ ਦਾ ਅਰਥ ਸਾਨੂੰ ਦੱਸ। ਉਹਨੇ ਕਿਹਾ, ਭਲਾ ਤੁਸੀਂ ਵੀ ਅਜੇ ਨਿਰਬੁੱਧ ਹੋ? ਕੀ ਤੁਸੀਂ ਨਹੀਂ ਸਮਝਦੇ ਭਈ ਸਭ ਕੁਝ ਜੋ ਮੂੰਹ ਵਿੱਚ ਜਾਂਦਾ ਹੈ ਸੋ ਢਿੱਡ ਵਿੱਚ ਪੈਂਦਾ ਹੈ ਅਤੇ ਬਾਹਰ ਸੇਧਖਾਨੇ ਵਿੱਚ ਸੁੱਟਿਆ ਜਾਂਦਾ ਹੈ? ਪਰ ਜਿਹੜੀਆਂ ਗੱਲਾਂ ਮੂੰਹੋਂ ਨਿਕਲਦੀਆਂ ਹਨ ਉਹ ਦਿਲ ਵਿੱਚੋਂ ਆਉਂਦੀਆਂ ਹਨ ਅਤੇ ਇਹੋ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ, ਕਿਉਂਕਿ ਬੁਰੇ ਖਿਆਲ, ਖੂਨ, ਜਨਾਹਕਾਰੀਆਂ, ਹਰਾਮਕਾਰੀਆਂ, ਚੋਰੀਆਂ, ਝੂਠੀਆਂ ਉਗਾਹੀਆਂ, ਕੁਫਰ ਦਿਲ ਵਿੱਚੋਂ ਨਿਕਲਦੇ ਹਨ। ਇਹੋ ਗੱਲਾਂ ਹਨ ਜਿਹੜੀਆਂ ਮਨੁੱਖ ਨੂੰ ਭ੍ਰਿਸ਼ਟ ਕਰਦੀਆਂ ਹਨ, ਪਰ ਅਣਧੋਤੇ ਹੱਥਾਂ ਨਾਲ ਰੋਟੀ ਖਾਣੀ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦੀ। ਇਹ ਉਹ ਨੇਮ ਹੈ ਜਿਹੜਾ ਮੈਂ ਇਜ਼ਰਾਈਲ ਦੇ ਘਰਾਣੇ ਨਾਲ ਬੰਨਾਂਗਾ ਉਹਨਾਂ ਦਿਨਾਂ ਦੇ ਮਗਰੋਂ। ਪ੍ਰਭੂ ਆਖਦਾ ਹੈ, ਮੈਂ ਆਪਣੇ ਕਾਨੂੰਨ ਉਹਨਾਂ ਦਿਆਂ ਮਨਾਂ ਵਿੱਚ ਪਾਵਾਂਗਾ ਅਤੇ ਉਹਨਾਂ ਦਿਆਂ ਹਿਰਦਿਆਂ ਉੱਤੇ ਉਹਨਾਂ ਨੂੰ ਲਿਖਾਂਗਾ। ਮੈਂ ਉਹਨਾਂ ਦਾ ਪਰਮੇਸ਼ਰ ਹੋਵਾਂਗਾ ਅਤੇ ਉਹ ਮੇਰੀ ਪ੍ਰਜਾ ਹੋਣਗੇ। ਪਰ ਹਰ ਕੋਈ ਆਪਣੇ ਵਤਨੀ ਨੂੰ ਨਹੀਂ ਸਿਖਾਵੇਗਾ, ਨਾ ਹਰ ਕੋਈ ਆਪਣੇ ਭਾਈ ਨੂੰ। ਇਹ ਕਹਿ ਕਿ ਭਈ ਪ੍ਰਭੂ ਨੂੰ ਜਾਣੋ, ਕਿਉਂ ਜੋ ਸਭੇ ਮੈਨੂੰ ਜਾਣਨਗੇ, ਉਹਨਾਂ ਦੇ ਛੋਟੇ ਤੋਂ ਲੈ ਕੇ ਵੱਡੇ ਤੀਕ। ਮੈਂ ਤਾਂ ਉਹਨਾਂ ਦੇ ਕੁਧਰਮਾਂ ਉੱਤੇ ਤਰਸਵਾਨ ਹੋਵਾਂਗਾ ਅਤੇ ਉਹਨਾਂ ਦੇ ਪਾਪਾਂ ਨੂੰ ਫਿਰ ਕਦੇ ਚੇਤੇ ਨਾ ਕਰਾਂਗਾ। ਜਦੋਂ ਉਹਨੇ ਨਵਾਂ ਨੇਮ ਆਖਿਆ ਤਾਂ ਪਹਿਲੇ ਨੂੰ ਪੁਰਾਣਾ ਠਹਿਰਾਇਆ। ਇਸ ਲਈ ਸਾਡੀ ਬਾਈਬਲ ਵਿੱਚ ਕੀ ਆ? ਪੁਰਾਣਾ ਅਹਿਦਨਾਮਾ, ਨਵਾਂ ਅਹਿਦਨਾਮਾ, ਨਵਾਂ ਨੇਮ, ਪੁਰਾਣਾ ਨੇਮ। ਤੇ ਜਦੋਂ ਨਵਾਂ ਨੇਮ ਆਖਿਆ ਯਿਸੂ ਮਸੀਹ ਨੇ ਤਾਂ ਪਹਿਲੇ ਨੂੰ ਪੁਰਾਣਾ ਠਹਿਰਾਇਆ। ਪਰ ਜੋ ਕੁਝ ਪੁਰਾਣਾ ਆ ਅਤੇ ਚਿਰ ਕਾਲ ਦਾ ਹੈ ਉਹ ਅਲੋਪ ਹੋਣ ਦੇ ਨੇੜੇ ਹੈ। ਤੇ ਲਿਖਿਆ ਕਿ ਸੋ ਅਸੀਂ ਹੁਣ ਤੋਂ ਕਿਸੇ ਨੂੰ ਸਰੀਰ ਦੇ ਅਨੁਸਾਰ ਨਹੀਂ ਸਿਆਣਦੇ। ਹਾਂ, ਭਾਵੇਂ ਅਸੀਂ ਮਸੀਹ ਨੂੰ ਸਰੀਰ ਦੇ ਅਨੁਸਾਰ ਜਾਣਿਆ ਹੈ, ਪਰ ਹੁਣ ਉਸ ਤਰ੍ਹਾਂ ਉਹਨੂੰ ਫੇਰ ਨਹੀਂ ਜਾਣਦੇ। ਸੋ ਜੇ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟ ਹੈ। ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਯਾਨੀ ਪੁਰਾਣਾ ਅਹਿਦਨਾਮਾ ਤੇ ਯਿਸੂ ਮਸੀਹ ਵਿੱਚ ਉਹ ਨਵਾਂ ਅਹਿਦਨਾਮਾ ਹੈ। ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਪਰ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹਨ, ਜਿਸ ਨੇ ਮਸੀਹ ਦੇ ਰਾਹੀਂ ਸਾਨੂੰ ਆਪਣੇ ਨਾਲ ਮਿਲਾ ਲਿਆ ਅਤੇ ਮਿਲਾਪ ਦੀ ਸੇਵਕਾਈ ਸਾਨੂੰ ਦਿੱਤੀ। ਅਰਥਾਤ ਪਰਮੇਸ਼ਰ
ਮਸੀਹ ਵਿੱਚ ਹੋ ਕੇ ਜਗਤ ਨੂੰ ਆਪਣੇ ਨਾਲ ਮਿਲਾ ਰਿਹਾ ਸੀ ਅਤੇ ਉਹਨਾਂ ਦੇ ਅਪਰਾਧਾਂ ਦਾ ਲੇਖਾ ਨਹੀਂ ਸੀ ਕਰਦਾ, ਅਤੇ ਉਸ ਨੇ ਮੇਲ ਮਿਲਾਪ ਦਾ ਬਚਨ ਸਾਨੂੰ ਸੌਂਪ ਦਿੱਤਾ। ਅਤੇ ਹਰ ਕੋਈ ਜਿਹੜਾ ਉਸ ਉੱਤੇ ਇਹ ਆਸ ਰੱਖਦਾ ਹੈ ਆਪਣੇ ਆਪ ਨੂੰ ਪਵਿੱਤਰ ਕਰਦਾ ਹੈ ਜਿਵੇਂ ਉਹ ਪਵਿੱਤਰ ਹੈ। ਜਿਹੜਾ ਯਿਸੂ ਮਸੀਹ ਤੇ ਆਸ ਰੱਖਦਾ ਹੈ ਉਹ ਆਪਣੇ ਆਪ ਨੂੰ ਪਵਿੱਤਰ ਕਰਦਾ ਹੈ ਤੇ ਉਹ ਪਵਿੱਤਰ ਹੈ। ਇਹ ਵਚਨ ਕਹਿ ਰਿਹਾ, ਕੋਈ ਇਨਸਾਨ ਨਹੀਂ ਕਹਿ ਰਿਹਾ। ਤੇ ਵਚਨ ਜਿਹੜਾ ਹੈ ਰੂਹੁਲ ਕੁਦਸ ਵੱਲੋਂ, ਪਵਿੱਤਰ ਆਤਮਾ ਵੱਲੋਂ। ਤੇ ਜਿਹੜਾ ਯਿਸੂ ਮਸੀਹ ਤੇ ਆਸ ਰੱਖਦਾ ਹੈ, ਭਰੋਸਾ ਰੱਖਦਾ ਹੈ, ਵਿਸ਼ਵਾਸ ਰੱਖਦਾ ਹੈ, ਉਹ ਹੀ ਪਵਿੱਤਰ ਹੈ। ਅਤੇ ਹਰ ਕੋਈ ਜਿਹੜਾ ਉਸ ਉੱਤੇ ਇਹ ਆਸ ਰੱਖਦਾ ਹੈ ਅਤੇ ਆਪਣੇ ਆਪ ਨੂੰ ਪਵਿੱਤਰ ਕਰਦਾ ਹੈ। ਜਦੋਂ ਹੀ ਆਸ ਰੱਖੀ ਯਿਸੂ ਮਸੀਹ ਤੇ ਤੁਸੀਂ, ਉਦੋਂ ਹੀ ਤੁਸੀਂ ਪਵਿੱਤਰ ਹੋ ਗਏ ਜੀ। ਉਹ ਪਵਿੱਤਰ ਹੈ ਦਾ ਮਤਲਬ ਹਮੇਸ਼ਾ। ਹੁਣ ਨੇਚਾ ਆਸ ਕੀਤੀਆਂ ਹੋਈਆਂ ਗੱਲਾਂ ਦਾ ਪੱਕਾ ਭਰੋਸਾ ਹੈ ਅਤੇ ਅਣਡਿੱਠ ਅਵਸਥਾ ਦੀ ਸਬੂਤੀ ਹੈ। ਨੇਚਾ ਰੱਖਣੀ ਕਿਹਦੇ ਤੇ ਹੈ? ਯਿਸੂ ਮਸੀਹ ਦੇ। ਅਤੇ ਯਿਸੂ ਦੇ ਵੱਲ ਤੱਕਦੇ ਰਹੀਏ ਜਿਹੜਾ ਨੇਚਾ ਦਾ ਕਰਤਾ ਤੇ ਸੰਪੂਰਨ ਕਰਨ ਵਾਲਾ ਹੈ। ਅਤੇ ਅਣਡਿੱਠ ਅਵਸਥਾ ਦੀ ਸਬੂਤੀ ਹੈ ਨੇਚਾ ਨਾਲ ਅਸੀਂ ਜਾਣਦੇ ਹਾਂ ਭਈ ਜਗਤ ਪਰਮੇਸ਼ਰ ਦੇ ਫਰਮਾਨ ਨਾਲ ਸਾਜਿਆ ਗਿਆ ਅਤੇ ਜੋ ਕੁਝ ਵੇਖਣ ਵਿੱਚ ਆਉਂਦਾ ਹੈ ਸੋ ਡਿੱਠੀਆਂ ਹੋਈਆਂ ਵਸਤਾਂ ਤੋਂ ਨਹੀਂ ਬਣਿਆ ਹੈ। ਇਹ ਸਾਖੀ ਸੱਤ ਹੈ, ਇਸ ਲਈ ਤੂੰ ਉਹਨਾਂ ਨੂੰ ਕੜਾਈ ਨਾਲ ਝਿੜਕ ਦੇਈ ਭਈ ਉਹ ਨੇਚਾ ਵਿੱਚ ਪੱਕੇ ਹੋਣ। ਅਤੇ ਯਹੂਦੀਆਂ ਦੀਆਂ ਖਿਆਲੀ ਕਹਾਣੀਆਂ, ਪੁਰਾਣਾ ਅਹਿਦਨਾਮਾ, ਅਤੇ ਯਹੂਦੀਆਂ ਦੀਆਂ ਖਿਆਲੀ ਕਹਾਣੀਆਂ ਵੱਲ ਅਤੇ ਅਜਿਹੇ ਮਨੁੱਖਾਂ ਦੇ ਹੁਕਮਾਂ ਵੱਲ ਜਿਹੜੇ ਸੱਚਾਈ ਤੋਂ ਫਿਰ ਜਾਂਦੇ ਹਨ ਚਿੱਤ ਨਾ ਲਾਉਣ। ਸੁੱਚਿਆਂ ਲਈ ਸਭੋ ਕੁਝ ਸੁੱਚਾ ਹੈ, ਯਾਨੀ ਸੱਚਿਆਂ ਲਈ ਸਭ ਕੁਝ ਸੱਚਾ ਹੈ, ਪਰ ਭ੍ਰਿਸ਼ਟਾਂ ਤੇ ਬੇਪ੍ਰਤੀਤੀਆਂ ਲਈ ਕੁਝ ਵੀ ਸੁੱਚਾ ਨਹੀਂ, ਸਗੋਂ ਉਹਨਾਂ ਦੀ ਬੁੱਧ ਅਤੇ ਅੰਤਾਕਰਨ ਭ੍ਰਿਸ਼ਟ ਹੋਏ ਹਨ। ਉਹ ਆਖਦੇ ਹਨ ਭਈ ਅਸੀਂ ਪਰਮੇਸ਼ਰ ਨੂੰ ਜਾਣਦੇ ਹਾਂ, ਪਰ ਆਪਣੀਆਂ ਕਰਨੀਆਂ ਦੇ ਰਾਹੀਂ ਉਹਦਾ ਇਨਕਾਰ ਕਰਦੇ ਹਨ, ਕਿਉਂ ਜੋ ਉਹ ਘਿਨਾਉਣੇ ਅਤੇ ਅਣਆਗਿਆਕਾਰ ਅਤੇ ਹਰੇਕ ਭਲੇ ਕੰਮ ਦੇ ਲਈ ਅਪ੍ਰਵਾਨ ਹਨ। ਹੁਣ ਜਿਹਦੇ ਦਿਲ ਦੇ ਅੰਦਰ ਯਿਸੂ ਮਸੀਹ ਦਾ ਕਲਾਮ ਆ, ਜਿਹਦੀ ਨੀਤ ਦੇ ਅੰਦਰ ਯਿਸੂ ਮਸੀਹ ਦਾ ਕਲਾਮ ਆ, ਉਹ ਪਾਕ ਆ, ਉਹ ਵਿਸ਼ਵਾਸੀ ਆ ਤੇ ਉਹ ਪਵਿੱਤਰ ਆ। ਕਲਾਮ ਦਾ ਹੋਣਾ ਹੀ ਸਾਡੇ ਦਿਲ ਦੇ ਅੰਦਰ, ਸਾਡੀ ਨੀਅਤ, ਇਰਾਦੇ ਤੇ ਜ਼ੁਬਾਨ ਦੇ ਅੰਦਰ ਹੀ ਸਾਨੂੰ ਪਾਕ ਬਣਾਉਂਦਾ ਹੈ ਖੁਦਾ ਦੀ ਨਿਗਾਹ 'ਚ। ਨਾ ਕਿ ਅਸੀਂ ਪਹਿਲੇ ਆਪਣੇ ਕੰਮਾਂ ਤੋਂ ਪਾਕ ਹੋਈਏ ਤੇ ਫਿਰ ਸਾਡੇ ਕਲਾਮ ਅੰਦਰ ਆਵੇ, ਨਹੀਂ। ਕਲਾਮ ਤੋਂ ਹੀ, ਕਲਾਮ ਦੇ ਕਾਰਨ ਹੀ, ਵਿਸ਼ਵਾਸ ਤੋਂ ਹੀ, ਵਿਸ਼ਵਾਸ ਦੇ ਕਾਰਨ ਹੀ ਜਦੋਂ ਸਾਡੇ ਦਿਲ ਦੇ ਅੰਦਰ ਜਿੱਥੇ ਕਲਾਮ ਆ ਉੱਥੇ ਪਾਕੀਜ਼ਗੀ ਆ, ਕਿਉਂਕਿ ਉਹ ਪਾਕ ਆ, ਪਾਕ ਯਿਸੂ ਮਸੀਹ ਆ। ਤੇ ਜਿਹਦੇ ਕੰਨਾਂ ਦੇ ਅੰਦਰ, ਜਿਹਦੇ ਅੱਖਾਂ ਦੇ ਅੱਗੇ, ਜਿਹਦੀ ਜ਼ੁਬਾਨ ਦੇ ਉੱਤੇ, ਜਿਹਦੇ ਦਿਲ ਦੇ ਅੰਦਰ ਉਹਦਾ ਕਲਾਮ ਆ, ਵਿਸ਼ਵਾਸ ਤੋਂ, ਪਾਕੀਜ਼ਗੀ ਦੀ ਰੂਹ ਤੋਂ, ਉਹ ਪਾਕ ਆ, ਉਹ ਪਵਿੱਤਰ ਆ, ਉਹ ਧਰਮੀ ਆ। ਨਾ ਕਿ ਆਪਣੇ ਕੰਮਾਂ ਤੋਂ ਧਰਮੀ ਆ। ਕੰਮਾਂ ਤੋਂ ਤੁਸੀਂ ਆਪਣੀ ਨਿਗਾਹ 'ਚ ਧਰਮੀ ਠਹਿਰ ਸਕਦੇ ਜੇ, ਕਿਸੇ ਦੂਸਰੇ ਵੇਖਣ ਵਾਲੇ ਦੀ ਨਿਗਾਹ 'ਚ ਠਹਿਰ ਸਕਦੇ ਜੀ, ਵਿਖਾਵੇ ਦੇ ਕੰਮਾਂ 'ਚ, ਪਰ ਖੁਦਾ ਦੀ ਨਿਗਾਹ 'ਚ ਨਹੀਂ। ਖੁਦਾ ਦੀ ਨਿਗਾਹ 'ਚ ਉਹੀ ਧਰਮੀ ਆ ਜਿਹੜਾ ਯਿਸੂ ਮਸੀਹ ਤੇ ਵਿਸ਼ਵਾਸ ਕਰਦਾ ਹੈ, ਜਿਹਦੇ ਕੰਨਾਂ ਦੇ ਵਿੱਚ ਯਿਸੂ ਮਸੀਹ ਦਾ ਕਲਾਮ ਆ, ਔਰ ਜਿਹੜਾ ਯਿਸੂ ਮਸੀਹ ਦੇ ਕਲਾਮ ਤੇ ਵਿਸ਼ਵਾਸ ਕਰਦਾ ਹੈ, ਜਿਹਦੀਆਂ ਅੱਖਾਂ ਅੱਗੇ ਯਿਸੂ ਮਸੀਹ ਦਾ ਕਲਾਮ ਆ, ਜਿਹਦੇ ਦਿਲ ਦੇ ਹਿਰਦੇ ਦੇ ਅੰਦਰ ਯਿਸੂ ਮਸੀਹ ਦੀਆਂ ਸਿਖਾਈਆਂ ਹੋਈਆਂ ਗੱਲਾਂ ਹੈ, ਉਹ ਦਿਲ ਪਾਕ ਆ। ਨਾ ਕਿ ਉਹ ਦਿਲ ਜਿਹੜਾ ਆਪਣੀਆਂ ਕਰਨੀਆਂ ਤੋਂ ਪਾਕ ਆ, ਉਹ ਖੁਦਾ ਦੇ ਅੱਗੇ ਪਾਕ ਨਹੀਂ। ਉਹ ਸਿਰਫ ਤੁਹਾਡੇ ਤਿੱਕਰ ਆ, ਤੁਹਾਡੇ ਜਿਸਮਾਨੀ ਕੰਮਾਂ ਤਿੱਕਰ ਆ, ਤੇ ਜਿਹੜੇ ਤੁਹਾਨੂੰ ਜਿਸਮ 'ਚ ਵੇਖਦੇ ਆ, ਜਿਹੜੇ ਤੁਹਾਨੂੰ ਨੋਟਿਸ ਕਰਦੇ ਆ, ਤੁਸੀਂ ਉਹਨਾਂ ਤੱਕ ਹੀ ਧਰਮੀ ਜੇ। ਖੁਦਾ ਤੱਕ ਧਰਮੀ ਠਹਿਰਨਾ ਹੈ, ਖੁਦਾ ਦੀ ਨਿਗਾਹ 'ਚ ਧਰਮੀ ਠਹਿਰਨਾ ਤੇ ਯਿਸੂ ਮਸੀਹ ਤੇ ਵਿਸ਼ਵਾਸ ਕਰਨਾ ਪੈਣਾ। ਅਤੇ ਯਿਸੂ ਦੇ ਵੱਲ ਤੱਕਦੇ